ਸੰਗਤਾਂ ਨੂੰ ਕੀ ਦੇ ਦੇਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਪੰਥ ਦੇ ਵਿੱਚ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਨੂੰ ਪੰਜ ਪਿਆਰਿਆਂ ਦੀ ਸਾਜਨਾ ਕਰਕੇ ਖਾਲਸਾ ਪੰਥ ਸੰਸਾਰ ਦੇ ਸਾਹਮਣੇ ਪ੍ਰਗਟ ਕੀਤਾ। ਉਸ ਖਾਲਸਾ ਸਾਜਨਾ ਦਿਵਸ ਦੀਆਂ ਖੁਸ਼ੀਆਂ ਅੰਦਰ ਗੁਰਦੁਆਰਾ ਬੁੱਧ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਮਹਾਨ ਗੁਰਮਤਿ ਸਮਾਗਮ ਮਨਾਏ ਜਾਂਦੇ ਨੇ। ਉਹਨਾਂ ਗੁਰਮਤਿ ਸਮਾਗਮਾਂ ਦੀ ਲੜੀ ਨੂੰ ਕੱਲ੍ਹ ਤੋਂ ਆਰੰਭਤਾ ਹੋ ਰਹੀ ਆ। ਕੱਲ੍ਹ 10 ਤਰੀਕ ਨੂੰ ਐਤਵਾਰ ਵਾਲੇ ਦਿਨ ਮਹਾਨ ਨਗਰ ਕੀਰਤਨ ਸਜਾਇਆ ਜਾਏਗਾ, ਪੰਜ ਪਿਆਰਿਆਂ ਦੀ ਅਗਵਾਈ ਹੇਠ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਹੇਠ। ਔਰ ਘੱਲੂਘਾਰਾ ਸਾਹਿਬ, ਜੋ ਸ਼ਹੀਦਾਂ ਦੀ ਯਾਦ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੈ, ਇੱਥੋਂ ਗੁਰਦੁਆਰਾ ਬੁਰਜ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋ ਕੇ ਵੱਖ ਵੱਖ ਪਿੰਡਾਂ ਥਾਣੀ ਸ਼ਬਦ ਕੀਰਤਨ ਹੁੰਦਾ ਹੋਇਆ ਘੱਲੂਘਾਰਾ ਸਾਹਿਬ ਜਾਵੇਗਾ। ਵਾਪਸ ਫਿਰ ਇਸੇ ਗੁਰਦੁਆਰਾ ਸਾਹਿਬ ਸ਼ਾਮਾਂ ਨੂੰ ਸਮਾਪਤੀ ਹੋਏਗੀ 10 ਤਰੀਕ ਨੂੰ। 11 ਤਰੀਕ ਨੂੰ ਦਸਤਾਰਬੰਦੀ ਮੁਕਾਬਲੇ ਹੋਣਗੇ, 12 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਵੇਗਾ, ਔਰ 14 ਤਰੀਕ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਖੁਸ਼ੀਆਂ ਅੰਦਰ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। 10 ਵਜੇ ਤੋਂ ਫਿਰ 3 ਵਜੇ ਤੱਕ ਦੀਵਾਨ ਸੱਜਣਗੇ, ਜਿਹਦੇ ਵਿੱਚ ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ ਗੁਰਮਤਿ ਵਿਚਾਰਾਂ ਸੰਗਤ ਦੇ ਨਾਲ ਸਾਂਝੀਆਂ ਕਰਨਗੇ। ਮੇਰੇ ਨਾਲ ਨੇ ਸਰਦਾਰ ਸੰਤੋਖ ਸਿੰਘ ਜੀ ਮੈਨੇਜਰ ਸਾਹਿਬ, ਜਿਨ੍ਹਾਂ ਦਾ ਸਮੁੱਚਾ ਪ੍ਰਬੰਧ ਹੈ। ਕਾਰ ਸੇਵਾ ਵਾਲੇ ਮਹਾਂਪੁਰਖ ਨਾਲ ਨੇ, ਜੋ ਮਹਾਨ ਇਮਾਰਤਾਂ ਦੀਆਂ ਸੇਵਾਵਾਂ ਕਰ ਰਹੇ ਨੇ। ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮਹਾਨ ਪੁਰਬ ਮਨਾਏ ਜਾ ਰਹੇ ਨੇ। ਮੈਂ ਆਪ ਜੀ ਦਾ ਧੰਨਵਾਦ ਕਰਨਾ, ਤੁਹਾਡੇ ਮੀਡੀਆ ਦੇ ਰਾਹੀਂ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਕੱਲ੍ਹ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਹਾਜ਼ਰੀ ਭਰੋ, ਵੱਧ ਤੋਂ ਵੱਧ ਅੰਮ੍ਰਿਤ ਛਕੋ, ਅਤੇ 14 ਤਰੀਕ ਨੂੰ ਵਿਸਾਖੀ ਵਾਲੇ ਦਿਨ ਇਹਨਾਂ ਮਹਾਨ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਅਰਜਨ ਦੇਵ ਜੀ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੈਡਮ, ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਕੀ ਸੰਦੇਸ਼ ਦੇਣਾ ਚਾਹੋ? ਹਾਂਜੀ ਦੇਖੋ, ਵਿਸਾਖੀ ਦਾ ਜਿਹੜਾ ਤਿਉਹਾਰ ਹੈ ਬਹੁਤ ਖੁਸ਼ੀਆਂ ਔਰ ਖੇੜਿਆਂ ਵਾਲਾ ਤਿਉਹਾਰ ਹੈ। ਸਭ ਤੋਂ ਪਹਿਲਾਂ ਕਿ ਸਕੂਲਾਂ ਦੇ ਵਿੱਚ ਨਵਾਂ ਜਿਹੜਾ ਸੈਸ਼ਨ ਹੈ ਵਿਸਾਖੀ ਤੋਂ ਹੀ ਸਟਾਰਟ ਹੁੰਦਾ, 1 ਅਪ੍ਰੈਲ ਤੋਂ। ਅਤੇ ਇਸ ਕਰਕੇ ਮੈਂ ਇਸ ਮਹੀਨੇ ਨੂੰ ਬਹੁਤ ਭਾਗਾਂ ਵਾਲਾ ਸਮਝਦੀ ਹਾਂ ਕਿ ਬੱਚੇ ਆਪਣੇ ਨਵੇਂ ਵਰ੍ਹੇ ਦੀ ਸ਼ੁਰੂਆਤ ਕਰਦੇ ਆ, ਔਰ ਨਵੇਂ ਵਰ੍ਹੇ ਦੀ ਜਿਹੜੀ ਸ਼ੁਰੂਆਤ ਹੈ ਉਹ ਚੰਗੀ ਹੋਣੀ ਚਾਹੀਦੀ ਹੈ। ਅਤੇ ਮੈਂ ਆਪਣੇ ਵੱਲੋਂ ਵਿਸਾਖੀ ਦੀਆਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ। ਪਰਮਾਤਮਾ ਕਰੇ ਕਿ ਕਰੋਨਾ ਦੀ ਜਿਹੜੀ ਕਰੋਪੀ ਹੈ ਇਸ ਦੁਬਾਰਾ ਆਪਣੇ ਮੋੜ ਨਾ ਇੱਧਰ ਕਰੇ, ਔਰ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਖੁਸ਼ੀਆਂ ਖੇੜੇ ਲੈ ਕੇ ਆਵੇ। ਅਤੇ ਕਿਸਾਨਾਂ ਦਾ ਤਾਂ ਇਸ ਵਿਸਾਖੀ ਦੇ ਤਿਉਹਾਰ ਨੂੰ ਬੜਾ ਇੰਤਜ਼ਾਰ ਹੁੰਦਾ ਹੈ, ਅਤੇ ਕਿਸਾਨਾਂ ਦੀ ਜੋ ਮਿਹਨਤ ਹੈ ਉਹ ਇਸ ਮੌਕੇ 'ਤੇ ਰੰਗ ਲਿਆਵੇ। ਧੰਨਵਾਦ ਮੈਡਮ। ਜੋਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਦਿਨ ਤਿਉਹਾਰ ਤਾਂ ਆਉਂਦੇ ਰਹਿੰਦੇ ਆ, ਚੰਗੇ ਕੰਮ ਕਰੋ, ਚੰਗਾ ਪੂਰਨੇ ਪਾਓ, ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਤੁਹਾਡੇ ਤੋਂ ਕੁਛ ਚੰਗਾ ਸਿੱਖ ਸਕੇ। ਔਰ ਜਿਸ ਤਰ੍ਹਾਂ ਕਿ ਕਿਸਾਨਾਂ ਦਾ ਖਾਸ ਹੈਗਾ ਦਿਨ, ਅਤੇ ਇਸ ਕਰਕੇ ਜਿਹੜੇ ਨੌਜਵਾਨ ਪੀੜ੍ਹੀ ਦੇ ਬੱਚੇ ਆ ਆਪਣੇ ਮਾਂ ਬਾਪ ਨਾਲ ਖੇਤੀਬਾੜੀ ਦੇ ਕੰਮਾਂ ਵਿੱਚ ਵੀ ਹੱਥ ਵਟਾਉਣ, ਤਾਂ ਕਿ ਉਹਨਾਂ ਦਾ ਜਿਹੜਾ ਭਵਿੱਖ ਹੈ ਹੋਰ ਉਜਵਲ ਹੋ ਸਕੇ। ਮੈਂ ਹੈਡ ਮਿਸਿਸ ਜੀ ਐੱਸ ਜੋਨ ਨੰਗਲ,
किरण वाला मेरा नाम है और सारे नू मेरे वालों विसाखी दिया बहुत बहुत मुबारक। हाँ जी भाजी, विसाखी के शुभ दिहाड़े ते की ही देना चाहोगे? मैं राकेश कुमार संदर्श चेगर, आम आदमी पार्टी यूथ विंग सर्कल इंचार्ज। विसाखी के शुभ दिहाड़े दिया सब संगतों नू, सब पंजाब वासियों नू और आम आदमी पार्टी वालों सारिआं नू बहुत बहुत मुबारक। मेरे वालों सारिआं नू प्यार भरिया शुभकामनावां। सर यूथ नू की देना चाहोगे? मैं यूथ नू यही संदेश देना चाहना कि नशिया तो रहत रहो और चंगी सिक्ख्या चंगी सोच न चलो, जिस तरह साढ़े हरमन प्यारे सीएम भगवंत मान की सोच है, उस सोच के जरिए अं साढ़े चलीए तो पंजाब नू खुशहाल बनाईए। शुभ दिहाड़े ते विसाखी के शुभ दिहाड़े ते इलाका निवासियों बहुत बहुत इलाका निवासियों और पंजाब वासियों बहुत बहुत मुबारक, बहुत बहुत धन्यवाद।